16ਵੀਂ ਵਿਧਾਨ ਸਭਾ ਦਾ 7ਵਾਂ ਸੈਸ਼ਨ ਸੀਗਾ ਅੱਜ ਔਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਸੈਸ਼ਨ ਦਾ ਜਿਹੜਾ ਅੱਜ ਦਾ ਦਿਨ ਜਿਹੜਾ ਉਹ ਮੁਕੰਮਲ ਹੋ ਚੁੱਕਿਆ ਹੋਇਆ ਔਰ ਇੱਥੇ ਮੰਤਰੀ ਦੇ ਵਿਧਾਇਕ ਜਿਹੜੇ ਨੇ ਉਹ ਆਪਸ 'ਚ ਗੱਲ ਵੀ ਕਰ ਰਹੇ ਨੇ ਔਰ ਮੁੱਦੇ ਦੇ ਉੱਤੇ ਚਰਚਾ ਵੀ ਜਿਹੜੀ ਆ ਉੱਥੇ ਹੁੰਦੀ ਹੋਈ ਨਜ਼ਰ ਆ ਰਹੀ। ਉੱਥੇ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਅੱਜ ਵਿਰੋਧੀ ਧਿਰਾਂ ਵੱਲੋਂ ਜਿਹੜਾ ਹੈ ਸਮੇਂ ਨੂੰ ਲੈ ਕੇ ਜਿਹੜਾ ਹੈ ਲਗਾਤਾਰ ਸਵਾਲ ਜਿਹੜੇ ਨੇ ਉਹ ਵਿਧਾਨ ਸਭਾ ਦੇ ਸੈਸ਼ਨ ਦੇ ਦੌਰਾਨ ਵੀ ਜਿਹੜੇ ਨੇ ਚੱਕੇ ਗਏ ਨੇ ਔਰ ਉਸੇ ਦੇ ਚੱਲਦਿਆਂ ਜਿਹੜਾ ਕਿਤੇ ਨਾ ਕਿਤੇ ਇਸ ਵਕਤ ਜਿਹੜਾ ਹੈ ਵਿਰੋਧੀ ਧਿਰ ਜਿਹੜੀ ਆ ਉਹ ਲਗਾਤਾਰ ਸਵਾਲ ਵੀ ਚੁੱਕਦੀ ਹੋਈ ਨਜ਼ਰ ਆ ਰਹੀ ਹੈ। ਜ਼ਰੂਰ ਅਸੀਂ ਗੱਲਬਾਤ ਵੀ ਜਿਹੜੀ ਹੈ ਇੱਥੇ ਮੰਤਰੀ ਸਾਹਿਬਾਨ ਜਿਹੜੇ ਖੜ੍ਹੇ ਨੇ ਉਹਨਾਂ ਨੂੰ ਵੀ ਕਰਾਂਗੇ ਔਰ ਦੇਖਣ ਦੀ ਕੋਸ਼ਿਸ਼ ਕਰਾਂਗੇ ਕਿਸ ਤਰੀਕੇ ਦੇ ਨਾਲ ਜਿਹੜਾ ਕਿਉਂਕਿ ਸੈਸ਼ਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸੈਸ਼ਨ ਜਿਹੜਾ ਹੈ ਉਹ ਅੱਜ ਪਹਿਲਾ ਦਿਨ ਸੀਗਾ ਔਰ ਪਹਿਲੇ ਦਿਨ ਹੀ ਕਿਤੇ ਨਾ ਕਿਤੇ ਜਿਹੜਾ ਹੈ ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਕਹਿ ਸਕਦੇ ਹਾਂ ਕਿ ਜੋਸ਼ ਕਹਿ ਸਕਦੇ ਹਾਂ ਕਿ ਵਿਰੋਧ ਕਰਦੀਆਂ ਹੋਈਆਂ ਨਜ਼ਰ ਆਈਆਂ ਨੇ। ਤਾਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਮੰਤਰੀ ਸਾਹਿਬਾਨ ਜਿਹੜੇ ਨੇ ਉਹ ਇੱਥੇ ਮੌਜੂਦ ਨੇ ਔਰ ਵਿਧਾਨ ਸਭਾ ਸੈਸ਼ਨ ਜਿਹੜਾ ਹੈ ਅੱਜ ਉਸਦਾ ਪਹਿਲਾ ਦਿਨ ਸੀਗਾ ਜਿਸ ਦਿਨ ਸਾਫ਼ ਤੌਰ 'ਤੇ ਕਹੀਏ ਤਾਂ ਪਹਿਲੇ ਦਿਨ ਸ਼ਰਧਾਂਜਲੀ ਜਿਹੜੀ ਹੈ ਵਿਛੜੀਆਂ ਰੂਹਾਂ ਨੂੰ ਦਿੱਤੀ ਜਾਣੀ ਸੀ। ਉਸ ਤੋਂ ਬਾਅਦ ਸਿੱਧੇ ਤੌਰ ਦੇ ਉੱਤੇ ਕਹੀਏ ਤਾਂ ਜਿਹੜਾ ਇੱਕ ਘੰਟੇ ਦਾ ਸਮਾਂ ਜਿਹੜਾ ਕਿਤੇ ਨਾ ਕਿਤੇ ਵਿਧਾਇਕਾਂ ਨੂੰ ਇੱਥੇ ਦਿੱਤਾ ਗਿਆ ਮੁੱਦਿਆਂ ਦੇ ਚਰਚਾ ਦੇ ਇੱਥੇ ਜਿੰਨੇ ਵੀ ਹੋਰ ਮੁੱਦੇ ਸੀਗੇ ਉਹਨਾਂ ਦੇ ਮੁੱਦਿਆਂ ਚਰਚਾ ਨੂੰ ਲੈ ਕੇ ਲਾਲਜੀਤ ਸਿੰਘ ਭੁੱਲਰ ਸਾਹਿਬ ਜੀ ਨੇ ਭੁੱਲਰ ਸਾਹਿਬ ਕਿੱਦਾਂ ਦੇਖਿਆ ਜਾਵੇ ਪਹਿਲਾ ਦਿਨ ਦਾ ਸੈਸ਼ਨ ਸੀਗਾ ਔਰ ਪਹਿਲੇ ਦਿਨ ਵਿਰੋਧੀਆਂ ਵੱਲੋਂ ਜਿਹੜਾ ਹੈ ਵਿਰੋਧ ਦਾ ਕੰਮ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਔਰ ਸੈਸ਼ਨ ਦੇ ਸਮੇਂ ਨੂੰ ਲੈ ਕੇ ਜਿਹੜਾ ਇੱਥੇ ਬਹੁਤ ਸਾਰੇ ਸਵਾਲ ਚੁੱਕੇ। ਦੇਖੋ ਵਾਧੂ ਸਮਾਂ ਮਿਲਿਆ ਵਿਰੋਧੀਆਂ ਨੂੰ, ਅਜੇ ਦਿਨ ਹੋਰ ਵੀ ਹੈਗੇ ਨੇ, ਇਹ ਆਪਦੀਆਂ ਗੱਲਾਂ ਰੱਖਣ। ਪਰ ਇਹ ਤਾਂ ਇੱਥੇ ਤੁਸੀਂ ਜਦੋਂ ਤੇ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣੇ ਆ, ਉਦੋਂ ਤੋਂ ਲੈ ਕੇ ਹੁਣ ਤੱਕ ਹੀ ਜਦੋਂ ਵੀ ਸੈਸ਼ਨ ਚੱਲਦਾ ਬਸ ਵਿਰੋਧੀਆਂ ਵੱਲੋਂ ਇਹੋ ਹੀ ਹੁੰਦਾ ਵੀ ਵਿਰੋਧ ਕਰਨਾ। ਜੇ ਆਪਣੇ ਜੰਗੀ ਲਾਲ ਮਹਾਜਨ ਜੀ ਆ, ਉਹਨਾਂ ਨੇ ਵੀ ਗੱਲ ਕੀਤੀ ਵੀ ਹੁਣ ਤਾਂ ਕਹਿੰਦੇ ਆ ਆਪਣੇ ਸਰਦਾਰ ਪ੍ਰਗਟ ਸਿੰਘ ਹੋਣੀ ਵੀ 70-70 ਫੁੱਟ ਮਾਈਨਿੰਗ ਹੋਈ ਆ, ਪਿਛਲੀਆਂ ਸਰਕਾਰਾਂ 'ਚ 200-200 ਫੁੱਟ ਮਾਈਨਿੰਗ ਹੁੰਦੀ ਰਹੀ ਆ। ਇਹ ਆਪ ਹੀ ਮੰਨਦੇ ਆ ਵੀ ਸਾਡੀਆਂ ਸਰਕਾਰਾਂ 'ਚ 200-200 ਫੁੱਟ ਮਾਈਨਿੰਗ ਹੁੰਦੀ ਰਹੀ ਆ, ਅਤੇ ਇਹਦੇ ਸਿਰਫ ਵਿਰੋਧ ਕਰਨ ਨੂੰ ਇਹਨਾਂ ਕੋਈ ਗੱਲ ਨਹੀਂ ਹੈਗੀ। ਬਿਨਾਂ ਮਤਲਬ ਤੋਂ, ਬਿਨਾਂ ਗੱਲ ਤੋਂ ਇਹ ਇਲਜ਼ਾਮ ਲਾਉਂਦੇ ਆ। ਲੋਕ ਬੜੇ ਸਿਆਣੇ ਲੋਕ ਸਮਝਦੇ ਆ ਵੀ ਪਿਛਲੀਆਂ ਸਰਕਾਰਾਂ 'ਚ ਕੀ ਕੁਝ ਹੁੰਦਾ ਰਿਹਾ, ਅਤੇ ਹੁਣ ਆਮ ਆਦਮੀ ਪਾਰਟੀ ਜਿਹੜੀ ਇਮਾਨਦਾਰੀ ਨਾਲ ਚੱਲ ਰਹੀ ਹੈ, ਉਹਨਾਂ ਨੂੰ ਇਹ ਜਾਣ ਬੁੱਝ ਕੇ ਰਾਸ ਕਰ ਸਮਾਂ ਘੱਟ ਦਿੱਤਾ ਗਿਆ ਹੈ ਜਿਹੜਾ ਸੈਸ਼ਨ ਨੂੰ ਲੈ ਕੇ, ਜਿਹੜਾ 3 ਦਿਨ ਦਾ ਸਮਾਂ ਉਹ ਬਹੁਤ ਥੋੜ੍ਹਾ। ਦੂਜੀ ਗੱਲ ਕਹਿ ਰਹੇ ਹੋਰ ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ, ਕਹਿੰਦੇ ਲਾਅ ਐਂਡ ਆਰਡਰ ਦਾ ਮੁੱਦਾ ਹੈਗਾ, ਖੇਤੀਬਾੜੀ ਦਾ ਮੁੱਦਾ ਹੈਗਾ, ਕਿਸਾਨ ਅੱਜ ਜਿਹੜੇ ਨੇ ਜਿਹੜਾ ਚੰਡੀਗੜ੍ਹ ਦੇ ਵਿੱਚ ਇਸੇ ਚੀਜ਼ ਨੂੰ ਲੈ ਕੇ ਮਾਰਚ ਕਰ ਰਹੇ ਨੇ, ਉਸਦਾ ਵੀ ਜ਼ਿਕਰ ਜਿਹੜਾ ਵਿਰੋਧੀ ਧਿਰਾਂ ਨੂੰ ਕੀਤਾ ਗਿਆ। ਵੇਖੋ ਜਿਹੜੇ ਜੈਨੂਅਨ ਮੁੱਦੇ ਨੇ, ਸਰਦਾਰ ਭਗਵੰਤ ਸਿੰਘ ਮਾਨ ਉਹ ਆਪ ਬਿਲਕੁਲ ਸੰਸੀਅਰ ਨੇ, ਉਹ ਆਪ ਹੱਲ ਕਰਦੇ ਆ। ਅਤੇ ਬਾਕੀ ਰਹੀ ਗੱਲ, ਫਿਰ ਤੁਸੀਂ ਗੱਲ ਕੀਤੀ ਵੀ ਇਹ ਕਹਿੰਦੇ ਆ ਵੀ ਸਮਾਂ ਘੱਟ ਮਿਲਿਆ, ਸਮਾਂ ਕਿਉਂ ਘੱਟ ਮਿਲਿਆ? ਜਿੰਨੀ ਵਾਰਾ ਇਹਨਾਂ ਨੇ ਹੱਥ ਖੜਾ ਕੀਤਾ ਆ, ਭਾਵੇਂ LOP ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਪ੍ਰਗਟ ਤੋਂ ਆ, ਹੋਰ ਵੀ ਜਿੰਨੇ ਲਾਡੀ ਜੀ ਨੇ ਸ਼ਾਹਕੋਟ ਤੋਂ, ਜਿੰਨੇ ਵੀ ਹੱਥ ਖੜਾ ਕੀਤਾ, ਸਪੀਕਰ ਸਾਹਿਬ ਨੇ ਉਹਨਾਂ ਨੂੰ ਸਮਾਂ ਦਿੱਤਾ। ਸੁਖਪਾਲ ਖਹਿਰਾ ਕਹਿੰਦੇ ਕਿ ਸਪੀਕਰ ਸਾਹਿਬ ਨੇ ਟਿੱਚਰਾਂ ਕੀਤੀਆਂ ਨੇ, ਕਹਿੰਦੇ ਮੈਂ ਅਗਲੇ 2 ਦਿਨਾਂ ਦਾ ਬਾਈਕਾਟ ਕਰਦਾ, ਸਾਨੂੰ ਟਾਈਮ ਨਹੀਂ ਦਿੱਤਾ ਗਿਆ। ਮੈਂ ਕਹਿੰਦੇ ਬੋਲਣਾ ਸੀਗਾ, ਮੈਨੂੰ 30 ਸੈਕਿੰਡ ਬੋਲਣਾ ਦਿੱਤਾ ਗਿਆ, ਉਸ ਵਾਰ ਬਿਠਾ ਦਿੱਤਾ ਗਿਆ। ਵੇਖੋ ਕੋਈ ਟਿੱਚਰ ਨਹੀਂ ਕੀਤੀ ਸਪੀਕਰ ਸਾਹਿਬ ਨੇ, ਜੈਨੂਅਨ ਗੱਲਾਂ ਕੀਤੀਆਂ। ਇਹ ਤਾਂ ਜਾਣ ਕੇ ਇਹਨਾਂ ਦੀ ਉਹ ਗੱਲ ਆ, ਤੇਰੀ ਖਾਂਦੇ ਦੀ ਦਾੜੀ ਹਲਦੀ ਮੈਂ ਨਹੀਂ ਤੇਰੇ ਵਸਣਾ, ਇਹਨਾਂ ਜਾਣ ਕੇ ਬਾਈਕਾਟ ਕਰਨਾ ਹੁੰਦਾ ਉਹ ਇਹਨਾਂ ਕੰਮ ਕਰਤਾ ਜਿਹੜੀ ਕਰਨ ਵਾਲੀ। ਉਹ ਜਿਹੜਾ ਬਿੱਲ ਖਾਸ ਕਰਕੇ ਜੇਕਰ ਗੱਲ ਕੀਤੀ ਜਾਵੇ NOCs ਨੂੰ ਹਟਾਉਣ ਦਾ, ਇੱਥੇ ਬਿੱਲ ਦਾ ਜ਼ਿਕਰ ਕੀਤਾ ਜਾ ਰਿਹਾ ਔਰ ਜਿਹੜਾ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ ਇੱਥੇ ਜ਼ਿਕਰ ਕੀਤਾ ਜਾ ਰਿਹਾ, ਕਿੰਨਾ ਕੁ ਅਸਰ ਦੇਖਦੇ ਹੋ ਉਸਦਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ? ਕਿਉਂਕਿ NOC ਦੀ ਮੰਗ, ਰੱਦ ਕਰਨ ਦੀ ਮੰਗ ਤਾਂ ਲੰਬੇ ਸਮੇਂ ਤੋਂ ਪੰਜਾਬੀ ਕਰ ਰਹੇ ਸੀ, ਖਾਸ ਕਰਕੇ ਉਹ ਲੋਕ ਜਿਹੜੇ ਗੈਰ ਕਾਨੂੰਨੀ ਜਿਹੜੇ ਕਲੋਨੀਆਂ ਦੇ ਵਿੱਚ ਘਰ ਲੈ ਬੈਠੇ ਸੀਗੇ, ਬੜੋ ਪਛਤਾ ਰਹੇ ਸੀ। ਵੇਖੋ ਸਰਦਾਰ ਭਗਵੰਤ ਸਿੰਘ ਮਾਨ ਲੋਕਾਂ ਦੇ ਹਰਮਨ ਪਿਆਰੇ ਮੁੱਖ ਮੰਤਰੀ ਨੇ, ਜੋ ਲੋਕਾਂ ਦੇ ਹੱਕ ਅਤੇ ਹਕੂਕ ਦੇ ਵਿੱਚ ਸਹੀ ਹੁੰਦਾ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਕਰਦੇ ਆ।
ਮਾਨ ਸਾਹਿਬ ਨੇ ਜਿਹੜੀ NOC ਖਤਮ ਕਰਨ ਵਾਲੀ ਆ, ਇਹ ਸਰਕਾਰ ਬਣਦੇ ਹੀ ਉਹਨਾਂ ਨੇ ਇਹ 'ਤੇ ਸਟੱਡੀ ਕਰਨੀ ਸ਼ੁਰੂ ਕਰਤੀ ਸੀ। ਸਰਦਾਰ ਭਗਵੰਤ ਸਿੰਘ ਮਾਨ ਅਫਸਰਾਂ ਨੂੰ ਇਹ ਤਾਇਦ ਕਰ ਚੁੱਕੇ ਆ ਵੀ NOC ਦੀ ਜਿਹੜੀ ਸ਼ਰਤ ਹੈ ਇਹ ਖਤਮ ਕਰਨੀ ਆ, ਜੋ ਵੀ ਕਾਨੂੰਨੀ ਪ੍ਰਕਿਰਿਆ ਉਹ ਪੂਰੀ ਕਰਕੇ ਖਤਮ ਕੀਤੀ ਜਾਊਗੀ। ਧੰਨਵਾਦ। ਕਹਿ ਰਹੇ ਨੇ ਕਿ NOC ਦੀ ਜਿਹੜੀ ਪ੍ਰਕਿਰਿਆ ਹੈਗੀ ਹੈ ਉਹ ਕਾਨੂੰਨ ਦੇ ਮੁਤਾਬਕ ਜਿਹੜੀ ਹੈ ਉਹ ਖਤਮ ਕੀਤੀ ਜਾਏਗੀ। ਔਰ ਜਿਸ ਤਰੀਕੇ ਨਾਲ ਵਿਰੋਧੀਆਂ ਵੱਲੋਂ ਅੱਜ ਸਮੇਂ ਨੂੰ ਲੈ ਕੇ ਸਵਾਲ ਚੱਕੇ ਗਏ, ਹੋਰਨਾਂ ਮੁੱਦਿਆਂ ਨੂੰ ਕਹਿ ਰਹੇ ਨੇ ਕਿ ਮੁੱਦੇ ਜਿਹੜੇ ਚੱਕਣੇ ਜ਼ਰੂਰੀ ਨੇ ਉਹਨਾਂ ਨੂੰ ਲੈ ਕੇ ਸਮੇਂ ਦੀ ਗੱਲ ਜਿਹੜੀ ਕੀਤੀ ਗਈ ਆ, ਉਸ ਦੇ ਉੱਤੇ ਵੀ ਮੰਤਰੀ ਲਾਲਜੀਤ ਭੁੱਲਰ ਸਿੱਧੇ ਤੌਰ ਦੇ ਉੱਤੇ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਵਿਰੋਧੀ ਧਿਰਾਂ ਦਾ ਕੰਮ ਹੈ ਵਿਰੋਧ ਕਰਨਾ, ਅਤੇ ਜੇਕਰ ਸਵਾਲ ਚੱਕਣੇ ਨੇ ਤਾਂ ਬਹਿਣਾ ਪਏਗਾ। ਸਾਰਿਆਂ ਨੂੰ ਹੀ ਬਰਾਬਰ ਦਾ ਟਾਈਮ ਜਿਹੜਾ ਹੈ ਸਪੀਕਰ ਸਾਹਿਬ ਵੱਲੋਂ ਦਿੱਤਾ ਗਿਆ ਹੈ, ਪਰ ਹੁਣ ਇਸ ਦੇ ਉੱਤੇ ਵਿਰੋਧੀ ਕਿਸ ਤਰੀਕੇ ਨਾਲ ਬੋਲਣਗੇ ਇਹ ਜ਼ਰੂਰ ਦੇਖਣ ਯੋਗ ਹੋਏਗਾ। ਕੈਮਰਾ ਪਰਸਨ ਗੁਰਸਾਹਿਬ ਦੇ ਨਾਲ ਸਾਜਿੰਦਰ ਹੁੜਾ, ਲਿਵਿੰਗ ਇੰਡੀਆ ਨਿਊਜ਼, ਚੰਡੀਗੜ੍ਹ।